ਤੇ ਪੀਸੀ ਦਾ ਆਇਆ ਉਹ ਬਤਾਰੀਆਂ ਟੁੱਟ ਜਾਂਦੇ ਪਲਿਸਟਰ ਭਾਉ ਜੀ ਪੀਸੀ ਦਾ ਅੱਗੇ ਵਜਨ ਬੜਾ ਘੱਟ ਗਿਆ ਉਹਦੀ 10 ਰੁਪਏ ਦਾ ਰੇਟ ਮਹਿੰਗਾ ਬਣਾਉਣਾ ਪਿਆ ਤੇਰੀ ਵਜਨ ਆਡੀ ਵਜਾ ਡਬਲ ਲੈ ਲਾਇਆ ਤਾਂ ਆਡੀ ਵਜਾ ਉਹਨੂੰ ਹੁਣ ਫੁੱਲ ਭਰ ਕੇ ਲਾਣੀ ਉਹਨਾਂ ਟੋਟਿਆਂ ਨੇ ਬਤਾਰੀਆਂ ਬੇਟੈਕਸ ਅੰਦਰ ਫੁੱਲ ਭਰ ਕੇ ਲਾਣੀ ਜਿੰਨਾ ਲੱਗ ਸਕਦਾ ਉਹਦੇ ਉੱਤੇ 26 ਦੀਆਂ ਲਾਉਣੀਆਂ ਨੇ ਤੇ ਆਹ ਉਹ ਜਿਹੜੀ 326 ਦੀਆਂ ਲਾਈਆਂ ਨਹੀਂ ਹੋਰ ਕਿਤੇ ਹਾਂਜੀ 226 ਦੀਆਂ ਦੇ ਲਿਸਟ ਭਾਉ ਜੀ ਉਹ ਨਾ ਪੂਰਾ ਜੇ ਕੁਝ ਨਹੀਂ ਬਾਹਰ ਲਾਉਣੇ ਇਸ ਤਸਵੀਰ ਦਾ बस क्यों बस ठीक दूसरी साइड ठीक रखता हूँ सही हो सब ठीक दिन का निशान है देखिए बाहर नहीं बात ले मैंने तो करना नाम नहीं काली सेट आज भी ये तो आप ही ने हो गया चलो ठीक हाँ जी ठीक मैं इतने दाल आके याद है अल्लाह ने चलो ऑन करो स्टार्ट बिजनेस से भाई नहीं लग से महीना नहीं चुके हैं ਤੇ ਭਾਈ ਮਾਸ਼ਾਅੱਲਾ ਮੈਂ ਬਾਹਰ ਹੀ ਮਾਰ ਜਾਂਦਾ ਇਹ ਸਿੱਧੇ ਇੱਥੇ ਚਲਾ ਸਾਡਾ ਤਾਂ ਇੱਥੇ ਹੀ ਜਾਂਦਾ ਬਾਹਰ ਹੀ ਹੈ ਲੇਕਿਨ ਕਿਸੇ ਦਾ ਜਾਂਦਾ
ਉਹਨਾਂ ਨੂੰ ਤੋੜ ਦੇ ਨਿਕਲਿਆ ਅਸਲ ਤੇ ਸਰ ਵਜ਼ੂ ਜਿਹੜਾ ਨਾ ਤੁਹਾਡਾ ਉਹ ਇੱਕ ਪਿਆਲੀ ਨਾਲੋਂ ਹੀ ਆਉਂਦਾ ਵਜ਼ੂ ਪੂਰਾ। ਹਾਂਜੀ ਇੱਕ ਪਿਆਲੀ ਦੇ ਪਾਣੀ ਦਾ ਸਮਝੋ ਲੋਕ ਆਏ ਉਹਨੇ ਉਹ ਛੱਡਦੇ ਨੇ ਨਾ ਇੰਸੀ ਚ ਕੱਲੀ ਦੇ ਨੇ ਬੰਦੇ 2-3 ਮਹੀਨੇ ਬਾਅਦ ਆਉਂਦੇ ਸਮਾਨ ਲੱਗ ਕਰਕੇ ਗਿਆ ਕਹਿੰਦੇ ਸਹਾਂ ਤੇ ਉਹ ਲਾਏ ਵਾਲਾ ਨਾ ਇੰਸੀ ਇਹ ਲੱਗੀ ਨਹੀਂ ਜੀ ਦਾ ਰਾਮਬਾਗ ਦਾ ਸ਼ਰੀਰ ਅਬਾਲ ਨਾ ਫੇਰੇ ਫਰਕ ਨਹੀਂ ਕਿੰਨਾ ਮਹੀਨੇ ਬਾਅਦ ਇੰਜਨ ਨੂੰ ਘੁਮਾਓ। ਵਾਲਾ ਨਹੀਂ ਹਾਂਜੀ ਵਾਲਾ ਦੇ ਹਾਂਜੀ ਵਾਹ ਹੈ ਯਾਰ ਪ੍ਰੋਗਰਾਮ ਕੋਈ ਸਾਰਾ ਠੀਕ ਹੈ ਜੀ ਇਹਨਾਂ ਮਾਰ ਹੋ ਗਿਆ ਫੁੱਟਬਾਲ ਗੋਰੇ ਦੀ ਹੋਰਾਂ ਨੂੰ ਘੁਮਾਓ। ਪੰਜਾਬ ਜੀ ਜੀ ਉਹਨੇ ਆ ਕੇ ਫਿਰ ਇੱਥੇ ਦੱਸਿਆ ਪਹਿਲੇ ਉਹ ਟਾਕੀ ਛੱਡੀ